शिमारू के नए वीडियोस के लिए सब्सक्राइब कीजिए और बेल आइकन को दबाना न भूलें। हेलो, हाँ जी संतु साहब, थोड़े तोने मुजरम फाड़ लेने जी। वो तो फाड़ नहीं सी, इन्हें की करना है, थाने ले जाए या थोड़े को ले के आवां? वो करे कोई नहीं, तिलो साहब दे घर थप्पड़ मारू साले दे। What are you talking? संतु साहब तुहानू थोड़ू क्या है जी, वो तो बकवास कर रहे सी मुंडे बस। हाँ जी दसो फिर किवें करना है। मैं इस वक्त अपने दोस्त प्यारा सिंह ढिल्लों की कोठी जा रहा, इन्हां नू बाइज्जत उत्थे ही लै। ठीक है जी, ठीक है। संतु साहब दे घरे चोरी करन गए सी कि जसूसी करन गए सी? हैं ओ यार, ओ जड़ा हाथ कड़ी लाओ इन्हां नू। जी जनाब। सिटो जिप्सी सालियां नू, दसदा तुहानू मैं। संधू साहब, जोगिंदर तैनू 20 वारी समझाया कि कितने जाते पिछों आवाज नहीं मारी दी, सारा काम नहीं सिरे चढ़ता हूं। आवाज मैं मारी सी संधू साहब। जनाब टोपी तो पा लो। सारे इतने टोपी तो पाना है। वो तो संधू साहब तुसी शहर के मोहतबर बंदे हो, ता करके थोड़ी इज्जत करते हैं, नहीं तो थोड़ा पता ही है पंजाब पुलिस पिट पिछे आवाजा नहीं पटी मारदी आउंदी हुंदी है। वेल डन हुकम सिंह, वेल डन। आखिर दोवें बदमाश तेरे अड़के आ ही गए। साले कहा सी ना बदमाश ने, पर बदकिस्मती नाले दोवें मेरे बेटे भी ने। चलो जिदे मर्जी, हुण असी की लेना कि नहीं जी। हैं की क्या थोड़े बेटे ने? सब किस्मत दीआं गल्लां ने हुकम सिंह, जमीन बंजर ते औलाद कंजर, रब किसे नूं ना दवे। अज दोवां ने इत्थे ढिल्लों साहब दीआं बेटियां वेखण आउणा सी, पर मेरे साले दिया ने मौके ते जान बुझ के घरों फरार होने के असी ब्याह नहीं कराउणा। नुक्स होना कोई? नहीं नहीं नहीं, मेडिकली तो ठीक ने पर टेक्निकली थोड़े जे वीक ने। खैर इन्हां दी हाथ कड़ियां इदां ही लगियां रहण दे, बस एक बारी मेरे डैडी चाबी हवाले कर। चाबी ले जा बड़ावे। जनाब चाबी मेरे कोल नहीं, इहदे कोल है। साले फिर तो फड़ के फड़ा। आ लो जी। तुसी दोने जने जिंदगी च एक गल ना भुल्लियो, साले पुछो केड़ी? केड़ी हुक्मा बड़ा कब्बा सुभा चक्की फिरदा, बस बचो बचो जिन्ना बच सकदे हो बचो। ना बचा नू रोडवेज दी बस चलाओ ना। चलो भाई निकलो। सत श्री अकाल जनाब। चल बचो जिन्ना बच सकदे हो बचो। हाँ बड़ा कब्बा सुभा है मेरा। जोगिंदर जी इन्हां नू चंगी तरह सबक सिखा दे कि जे ढिल्लों साहब दे करे कोई भी उल्टा सीधा बकवास कीता तां शमशेर संधू दी जायदाद दे विचों फुट्टी कौड़ी नहीं मिलनी। ਤੁਸੀਂ ਬੜੇ ਨੌਟੀ ਹੋ, ਨੌਟੀ ਹੋ। ਆ ਜਾਓ ਬੇਟਾ, ਆ ਜਾਓ ਆ ਜਾਓ ਆ ਜਾਓ। ਪੈਰੀ ਪੈਣਾ ਜੀ, ਬਸ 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 ਬਸ। ਮੈਂ ਤੁਹਾਡਾ ਇੰਟਰੋ ਕਰਵਾ ਦਿਆਂ। ਇਹ ਮੇਰੀ ਇਕਲੌਤੀ ਪਤਨੀ ਪੰਮੀ ਔਰ ਇਹ ਮੇਰੀ ਛੋਟੀ ਬੇਟੀ ਨੂਰ। ਕੀਰਤ ਬੇਟਾ ਹੋ ਗਈ ਜੀ। ਡੈਡੀ ਜੀ ਇਹ ਮੇਰੀ ਵੱਡੀ ਬੇਟੀ ਕੀਰਤ। ਕੀਰਤ ਬੇਟਾ ਹੈਰੀ ਨੂੰ ਆਪਣਾ ਕਮਰਾ ਦਿਖਾਓ। ਕੀ ਗੱਲ, ਹੈਰੀ ਤੋਂ ਕਮਰਾ ਸਾਫ਼ ਕਰਾਉਣਾ? ਤੁਸੀਂ ਬਹੁਤ ਨੌਟੀ ਹੋ, ਨੌਟੀ ਹੋ ਜੀ। ਆ ਜਾਓ ਜੀ। ਖੜ ਜਾ ਹੈਰੀ ਬੇਟਾ, ਤੁਸੀਂ ਇੱਥੇ ਰੁਕੋ, ਇਹਨਾਂ ਨੂੰ ਇਕੱਲਿਆਂ ਕੋਈ ਗੱਲ ਕਰਨ ਦਿਓ। ਉਹ ਨਹੀਂ ਨਹੀਂ ਅੰਕਲ ਜੀ, ਮੈਨੂੰ ਤਾਂ ਨਾਲ ਜਾਣਾ ਪੈਣਾ ਹੈ। ਤੂੰ ਸਾਲਿਆ ਸੱਗੀ ਨਾਲ ਪਰਾਂਦੇ ਵਾਂਗੂ ਹਮੇਸ਼ਾ ਨਾਲ ਹੀ ਰਿਹਾ ਕਰ। ਡੈਡੀ ਜੀ ਮੇਰੀ ਮਜਬੂਰੀ ਆ, ਨਾਲ ਜਾਣਾ ਪੈਣਾ, ਸਮਝ ਗਿਆ ਸਮਝ ਗਿਆ ਸਮਝ ਗਿਆ। ਤੁਸੀਂ ਤਾਂ ਸਮਝੇ? ਨਹੀਂ ਨਹੀਂ, ਐਕਚੁਅਲੀ ਗੱਲ ਇਹ ਆ ਕਿ ਹੈਰੀ ਥੋੜਾ ਜਿਹਾ ਮੇਰੇ ਵਾਂਗੂ ਸ਼ਰਮਾਕਲ ਆ, ਕੁੜੀ ਨਾਲ ਗੱਲ ਕਰਨ ਤੋਂ ਘਬਰਾਉਂਦਾ ਜੀ। ਆਪਾਂ ਛੋਟੇ ਨੂੰ ਨਾਲ ਭੇਜ ਦਈਏ। ਹਾਂ ਹਾਂ ਹਾਂ, ਭੇਜੋ ਭੇਜੋ, ਜਾਓ ਜਾਓ ਜਾਓ। ਆ ਚਲੋ ਚਲੋ ਬੇਟਾ, ਸ਼ਾਬਾਸ਼ ਸ਼ਾਬਾਸ਼, ਚਲੋ। ਤੁਸੀਂ ਬਹੁਤ ਨੌਟੀ ਹੋ, ਨੌਟੀ ਹੋ। ਭਾਈ ਸਾਹਿਬ ਕੀ ਦੱਸੀਏ, ਸਾਡੀ ਕੀਰਤ ਐਡੀ ਸ਼ਰੀਫ ਹੈ, ਐਡੀ ਸ਼ਰੀਫ ਹੈ, ਇੰਜ ਸਮਝੋ ਨਿਰੀ ਗਊ ਹੈ ਗਊ। ਮੇਰਾ ਆਲਰੇਡੀ ਮੁੰਡੇ ਨਾਲ ਅਫੇਅਰ ਚੱਲ ਰਿਹਾ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ, ਸਮਝ ਆ ਗਿਆ? ਮਰਜ਼ੀ ਹੈ ਤੁਹਾਡੀ, ਅਸੀਂ ਤਾਂ ਵਿਆਹ ਦੇ ਮੂਡ 'ਚ ਆਏ ਸੀ। ਕਿਉਂ ਹੈਰੀ? ਚੁੱਪ ਹੈ। ਜੇ ਮੈਂ ਚੁੱਪ ਹਾਂ ਇਹਦਾ ਮਤਲਬ ਇਹ ਨਹੀਂ ਕਿ ਮੇਰੇ ਜਵਾਕਾਂ 'ਚ ਕੋਈ ਖੋਟ ਹੈ। ਮਿਸਿਸ ਢਿੱਲੋਂ ਜੇ ਤੁਹਾਡੀ ਕੁੜੀ ਗਊ ਆ ਨਾ ਤਾਂ ਮੇਰੇ ਮੁੰਡੇ ਵੀ ਰਾਮ ਗਊ ਤੋਂ ਘੱਟ ਨਹੀਂ। ਇਹ ਵੱਖਰੀ ਗੱਲ ਆ ਕਿ ਨਾ ਸਾਲੇ ਘਰੇ ਦੁੱਧ ਦਿੰਦੇ ਆ ਤੇ ਨਾ ਬਾਹਰ ਕਹੇ ਤਾਂ ਢਿੱਡ ਪਾੜਦੇ ਆ। ਉਹ ਨਾ ਮਿਸਟਰ ਸੰਧੂ, ਨਾ ਨਾ ਨਾ,
ਮੈਨੂੰ ਲੱਗਦਾ ਤੁਸੀਂ ਮਿਸਿਸ ਢਿੱਲੋਂ ਦੀ ਗੱਲ ਨੂੰ ਮਿਸ ਇੰਟਰਪ੍ਰੈਟ ਕੀਤਾ ਹੈ। ਮੈਨੂੰ ਲੱਗਦਾ ਤੁਸੀਂ ਸਮਝੇ ਨਹੀਂ। ਨਾ ਸਮਝਣ ਨੂੰ ਇਹ ਸਾਲਾ ਅਲਜਬਰਾ। ਕੂਲ ਡਾਊਨ ਸੰਧੂ ਸਾਹਿਬ, ਕੂਲ ਡਾਊਨ। ਵੈਸੇ ਟਾਈਮ ਕਾਫੀ ਹੋ ਗਿਆ, ਆਪਾਂ ਅੰਦਰ ਜਾ ਕੇ ਦੇਖੀਏ। ਸਾਲੇ ਅੰਦਰ ਪੀਂਘ ਤਾਂ ਨਹੀਂ ਪਾਈ ਬੈਠੇ? ਹਾਂਜੀ, ਮੇਰਾ ਮਤਲਬ ਅੰਦਰ ਸ਼ੁਰੂ ਤੋਂ ਹੀ ਗੱਲ ਸ਼ੁਰੂ ਕੀਤੀ ਹੋਣੀ ਆ ਨਾ। ਹਾਂਜੀ, ਆਈ ਮੀਨ ਨਰਸਰੀ ਤੋਂ। ਹਾਂ, ਫਿਰ ਪ੍ਰਾਇਮਰੀ ਕੀਤੀ ਹੋਣੀ ਆ, ਮੈਟ੍ਰਿਕ ਕੀਤੀ ਹੋਣੀ ਆ, ਫਿਰ ਪਲੱਸ ਟੂ ਕੀਤੀ ਹੋਣੀ ਆ, ਹੁਣ ਘੱਟੋ ਘੱਟ ਗ੍ਰੈਜੂਏਸ਼ਨ ਕਰਕੇ ਹੀ ਬਾਹਰ ਨਿਕਲਣਗੇ ਨਾ। ਸੰਧੂ ਸਾਹਿਬ, ਤੁਸੀਂ ਬੜੇ ਨੌਟੀ ਹੋ, ਨੌਟੀ। ਭਾਈ ਸਾਹਿਬ, ਸਾਨੂੰ ਤਾਂ ਕੀਰਤ ਲਈ ਇਦਾਂ ਦਾ ਹੀ ਮੁੰਡਾ ਚਾਹੀਦਾ ਸੀ। ਨੂਰ, ਵੈਸੇ ਤਾਂ ਉਹਦਾ ਵਿਆਹ ਹੋਣਾ ਔਖਾ ਹੀ ਸੀ। ਕੁਝ ਵੀ ਔਖਾ ਨਹੀਂ ਹੈਗਾ, ਤੁਸੀਂ ਦੋਵੇਂ ਸਾਡੇ ਨਾਲ ਹੋ ਨਾ। ਬਿਲਕੁਲ ਬਿਲਕੁਲ, ਫੇਰ ਠੀਕ ਹੈ। ਚੱਲ ਮਿੱਟੂ, ਬਾਹਰ ਆ ਜਾ। ਕਾਕਾ ਜੀ, ਇੰਟਰਵਿਊ ਅਜੇ ਖਤਮ ਨਹੀਂ ਹੋਈ। ਪੰਜ ਮਿੰਟ ਗੱਲ ਤਾਂ ਸੁਣਾ। ਕਮਾਲ ਹੈ, ਵਿਆਹ ਤੋਂ ਪਹਿਲਾਂ ਇੰਟਰਵਿਊ ਅਸੀਂ ਵੀ ਲੈਣ ਗਏ ਸੀ, ਪਰ ਇੰਨੇ ਸਾਹੋ ਸਾਹ ਨਹੀਂ ਹੋਏ ਸੀ। ਮੈਨੂੰ ਲੱਗਦਾ ਕੁੜੀ ਚੜੇ ਨਾ ਚੜੇ ਗੱਡੀ ਜ਼ਰੂਰ ਚੜ੍ਹ ਗਈ। ਕੀ ਕਿਹਾ ਤੁਸੀਂ? ਕੁਛ ਨਹੀਂ ਕੁਛ ਨਹੀਂ ਕੁਛ ਨਹੀਂ। ਭਾਜੀ, ਜਿੱਥੇ ਤੁਸੀਂ ਸਾਡੇ ਲਈ ਇੰਨਾ ਕੀਤਾ, ਇੱਕ ਸ਼ੁਭ ਕੰਮ ਹੋਰ ਕਰ ਦਿਓ। ਹਾਂਜੀ, ਦੱਸੋ। ਸਾਡਾ ਵਿਆਹ ਹੀ ਕਰਾ ਦਿਓ। ਕਿੱਡੀ ਗੱਲ ਆ। ਤੇ ਆ ਲਓ ਫਿਰ। ਹਲੋ ਜੀ। ਓ ਜੀ, ਆ ਜੀ। ਇਹ ਕੀ ਕਰ ਰਹੇ ਹੋ? ਸਾਡੇ ਦੋਵਾਂ ਦਾ ਵਿਆਹ ਕਰਾਉਣਾ ਹੈ। ਓ ਅੱਛਾ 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 ਅੱਛਾ, ਪਾਦੋ ਜੀ ਪਾਦੋ ਜੀ ਪਾਦੋ ਜੀ। ਧਿਆਨ ਨਾਲ ਮਿੱਠੂ। ਹੋ ਲੈ, ਹੋ ਗਿਆ ਤੁਹਾਡਾ ਵਿਆਹ। ਹੋ ਗਿਆ ਸਾਡਾ। ਕੰਗ੍ਰੈਚੁਲੇਸ਼ਨਸ, ਕੰਗ੍ਰੈਚੁਲੇਸ਼ਨਸ। ਵਧਾਈ ਹੋਣ ਤੁਹਾਨੂੰ ਵੀ। ਓਏ, ਥੈਂਕ ਯੂ ਸੋ ਮੱਚ ਪਾਜੀ। ਪਾਜੀ ਪਾਜੀ, ਓਏ ਇਹ ਕੀ? ਡੈਡੀ, ਮੈਂ ਮਿੱਠੂ ਨਾਲ ਵਿਆਹ ਕਰਾ ਲਿਆ। ਉਹ ਤਾਂ ਮੈਨੂੰ ਪਤਾ ਹੈ, ਮਗਰ ਇਹ ਵਿਆਹ ਕਰਵਾਇਆ ਕਿਸਨੇ? ਇਹਨਾਂ ਦੋਵਾਂ ਨੇ। ਓਏ, ਦੋਨਾਂ ਨੇ ਤਾਂ ਠੀਕ ਹੈ, ਪਰ ਕਰਵਾਇਆ ਕਿਸਨੇ? ਅਸੀਂ ਦੋਵਾਂ ਨੇ। ਸੰਧੂ ਸਾਹਿਬ, ਤੁਸੀਂ ਇਹ ਠੀਕ ਨਹੀਂ ਕੀਤਾ। ਓਏ, ਮੈਂ ਕੀ ਕੀਤਾ? ਮੈਨੂੰ ਤਾਂ ਸਾਲਾਂ ਨੇ ਵਿਆਹ ਦਾ ਕਾਰਡ ਵੀ ਨਹੀਂ ਦਿੱਤਾ। ਮੈਂ ਤਾਂ ਆਪਣਾ ਮੁੰਡਾ ਘੇਰ ਘੂਰ ਕੇ ਲਿਆ ਸੀ ਤੁਹਾਡੀ ਕੁੜੀ ਨਾਲ ਵਿਆਹ ਕਰਾਉਣ ਲਈ। ਮੈਨੂੰ ਕੀ ਪਤਾ ਅੱਗੇ ਜਨੌਰ ਜਿਹਾ ਪਸੰਦ ਕਰੀ ਫਿਰਦੀ ਆ। ਉੱਤੋਂ ਦੀ ਸਾਲਾਂ ਤੋਤੇ ਵਰਗਾ ਨਾਂ ਰੱਖਿਆ ਮਿੱਠੂ। ਸੌਰੀ ਸਰ, ਡੋਨਟ ਸੇ ਲਾਈਕ ਦਿਸ। ਮੈਂ ਮਿੱਠੂ ਨੂੰ ਪਿਆਰ ਕਰਦੀ ਆ। ਸਾਨੂੰ ਕੀ ਫਿਰ ਕਰੀਆ? ਬਕਵਾਸ ਬੰਦ ਕਰ, ਕੱਢੋ ਉਹਨੂੰ ਮੇਰੇ ਘਰੋਂ ਬਾਹਰ। ਚੱਲ ਮਿੱਠੂ, ਜਿੱਥੇ ਤੇਰੀ ਇੱਜ਼ਤ ਨਹੀਂ, ਮੈਂ ਉੱਥੇ ਨਹੀਂ ਰਹਿਣਾ। ਨਹੀਂ, ਕੀਰਤ ਜਾਰੀ ਹੈ। ਮੈਂ ਤਾਂ ਉਹਨੂੰ ਰੋਕਣ ਦੀ ਕੋਈ ਲੋੜ ਨਹੀਂ। ਟੈਲੋ ਸਾਹਿਬ, ਗੁੱਸਾ ਛੱਡੋ, ਆ ਬੱਚਿਆਂ ਨੂੰ ਮਾਫ਼ ਕਰ ਦਿਓ। ਮੈਂ ਨਹੀਂ ਮਾਫ਼ ਕਰਾਂਗਾ, ਨਾ ਬੱਚਿਆਂ ਨੂੰ ਮਾਫ਼ ਕਰਾਂਗਾ, ਨਾ ਤੁਹਾਨੂੰ ਮਾਫ਼ ਕਰਾਂਗਾ। ਸੰਧੂ ਸਾਹਿਬ, ਮੈਂ ਇਸ ਬੇਇੱਜ਼ਤੀ ਦਾ ਬਦਲਾ ਤੁਹਾਡੇ ਤੋਂ ਜ਼ਰੂਰ ਲਵਾਂਗਾ। ਟੈਲੋ, ਜ਼ਮੀਨ ਬੰਜਰ ਤੇ ਔਲਾਦ ਕੰਜਰ, ਰੱਬ ਕਿਸੇ ਨੂੰ ਨਾ ਦੇਵੇ, ਕਿਸੇ ਨੂੰ ਨਾ ਦੇਵੇ। ਆ ਲਓ, ਅੱਜ ਤਾਂ ਮੈਨੂੰ ਮੇਰੀ ਫੇਵਰਟ ਦਾਲ ਵੀ ਸਾਲੀ ਵਿਓ ਵਰਗੀ ਲੱਗ ਰਹੀ ਆ। ਡੈਡ, ਮੈਨੂੰ ਲੱਗਦਾ ਦਾਲ 'ਚ ਕੱਦੂ ਪਾਇਆ ਤਾਂ ਲੱਗ ਰਹੀ ਹੈ। ਸਾਲਾ ਕੱਦੂ ਦਾ, ਅੱਜ ਦੋਵਾਂ ਨੇ ਰਲ ਕੇ ਜੋ ਤੁਸੀਂ ਮੇਰੀ ਜ਼ਿੰਦਗੀ ਦਾ ਕੱਦੂਕਸ ਕੀਤਾ ਨਾ, ਮੈਨੂੰ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਉੱਤੋਂ ਮੇਰੀ ਢਿੱਲੋਂ ਨਾਲ ਦੁਸ਼ਮਣੀ ਪਵਾ ਕੇ ਰੱਖਤੀ ਆ। ਉਹ ਸੋਚਦਾ ਸ਼ਾਇਦ ਮੈਂ ਤੁਹਾਡੇ ਨਾਲ ਤੁਹਾਡੀ ਗੰਦੀ ਚਾਲ 'ਚ ਵੀ ਸ਼ਾਮਿਲ ਸੀ। ਪਤਾ ਨਹੀਂ ਮੈਂ ਉੱਥੇ ਕਿਹੜੀ ਗੱਲ ਦੀ ਝੇਪ ਖਾ ਗਿਆ, ਨਹੀਂ ਦੋਨਾਂ ਨੂੰ ਅੱਜ ਮੈਂ ਉੱਥੇ ਬੱਕਰੇ ਵਾਂਗੂ ਢਾਲ ਲੈਣਾ ਸੀ। ਸਰ, ਕੂਲ ਕੂਲ ਕੂਲ, ਜ਼ਿਆਦਾ ਟੈਨਸ਼ਨ ਨਹੀਂ ਲਈਦੀ, ਤੁਹਾਡਾ ਪਹਿਲਾਂ ਹੀ ਬਲੱਡ ਪ੍ਰੈਸ਼ਰ ਹੈ। ਨਾਲੇ ਜਦੋਂ ਪਿਓ ਦੀ ਜੁੱਤੀ ਜਵਾਕਾਂ ਦੇ ਪੈਰੀ ਆ ਜੇ ਨਾ, ਫਿਰ ਮੇਰੇ ਹਿਸਾਬ ਨਾਲ ਘਰ 'ਚ ਵਾਲੀਆਂ ਜੁੱਤੀਆਂ ਖਰੀਦਣ ਦੀ ਲੋੜ ਨਹੀਂ, ਇੱਕ ਜੁੱਤੀ ਨਾਲ ਹੀ ਕੰਮ ਚਲਾਉਣਾ ਚਾਹੀਦਾ। ਕੋਈ ਸ਼ਰਮ ਕਰ, ਕੋਈ ਸ਼ਰਮ। ਦੇਖੋ, ਪਾ ਕੇ ਦੇਵਾਂ। ਆ ਦੇਖੋ, ਆ ਦੇਖੋ, ਓਏ ਓਏ, ਆ ਕੀ ਕਰ ਰਹੇ ਆ? ਲੈ, ਇਹ ਤਾਂ ਜਮੀ ਮੇਚ ਆ ਗਈ। ਅੱਛਾ, ਹਾਂ ਮੇਚ ਆ ਗਈ। ਹਾਂਜੀ, ਲਾਈ ਤਾਂ ਜਰਾ। ਆ ਦੇਖੋ, ਆ ਦੇਖੋ, ਲੈ ਹੁਣ ਦੇਖ ਫਿਰ ਕਿਵੇਂ ਲੱਗਦੀ ਆ, ਹੁਣ ਦੇਖ ਫਿਰ ਕਿਵੇਂ ਲੱਗਦੀ ਆ, ਹੁਣ ਦੇਖ ਫਿਰ। ਆ ਗਏ ਡੈਡ, ਆ ਗਏ। ਕਿਹਨੂੰ ਪੁੱਛੇ ਮੇਰੀ ਜੁੱਤੀ ਪਾਈ? ਤੁਸੀਂ ਸਾਰੇ ਫਰੈਂਕਮ ਫਾਰਨ ਡੈਡ, ਫਿਰ ਕਰੇ ਵਾਲੀ ਤੁਹਾਡੀ ਜੁੱਤੀ ਸਾਲੇ। ਅੱਜ ਮੇਰੀ ਜੁੱਤੀ ਪਾਈ ਆ, ਕੱਲ ਨੂੰ ਮੇਰੀ ਪੈਂਟ ਫਸਾਉਂਗੇ। ਤੁਸੀਂ ਮੈਨੂੰ ਸਮਝਿਆ ਕੀ ਆ? ਨਾ ਹੁਣ ਤੁਹਾਡੇ ਵਿਆਹ ਲਈ ਕੁੜੀਆਂ ਵੀ ਮੈਂ ਤੁਹਾਨੂੰ ਪੁੱਛ ਕੇ ਦੇਖਿਆ ਕਰਾਂ। ਡੈਡ, ਸਾਡੀ ਗੱਲ ਸਾਫ਼ ਸਾਫ਼ ਕੰਨ ਖੋਲ ਕੇ ਸੁਣ ਲਓ, ਅਸੀਂ ਵਿਆਹ ਕਰਾਵਾਂਗੇ ਤੇ ਦੋ ਸਕੀਆਂ ਭੈਣਾਂ ਨਾਲ ਕਰਾਵਾਂਗੇ, ਵਰਨਾ ਨਹੀਂ ਕਰਾਵਾਂਗੇ। ਅੱਛਾ, ਦੋ ਸਕੀਆਂ ਭੈਣਾਂ ਲਿਆ ਕੇ ਚਿੜੀ ਛਿੱਕੇ ਦੀ ਟੀਮ ਬਣਾਉਣੀ ਆ? ਲੋਕੀ ਭਰੂਣ ਹੱਤਿਆ ਕਰ ਕਰਕੇ ਇੱਕ ਭੈਣ ਨਹੀਂ ਜੰਮਣ ਦਿੰਦੇ? ਮੈਂ ਤੁਹਾਡੇ ਲਈ ਦੋ ਕਿੱਥੋਂ ਲੱਭ ਕੇ ਲਿਆਵਾਂ, ਉਹ ਵੀ ਸਕੀਆਂ? ਜੇ ਨਹੀਂ ਲੱਭਦੇ ਫਿਰ ਆਰਡਰ ਤੇ ਬਣਾ ਲਓ। ਸਾਲਿਆ, ਆਰਡਰ ਤੇ ਬਣਾਉਣ ਨੂੰ ਇਹ ਬਰਥਡੇ ਕੇਕ, ਜ਼ਮੀਨ ਬੰਜਰ ਤੇ ਔਲਾਦ ਕੰਜਰ, ਰੱਬ ਕਿਸੇ ਨੂੰ ਨਾ ਦੇਵੇ। ਸਾਲਾ ਕੋਲੇ ਦੀ ਦਲਾਲੀ 'ਚ ਬੂਹ ਖੋਲਾ। ਇੱਟਾਂ ਦੀ ਕਰਿਆ ਕਰ, ਫਿਰ ਲਾਲ ਹੋ। ਰੱਬ ਜਣੇ ਖਣੇ ਨੂੰ ਪੈਸੇ ਤਾਂ ਦੇ ਦਿੰਦਾ, ਪਰ ਅਕਲ ਦੇਣ ਲੱਗਿਆ ਹੱਥ ਘੁੱਟ ਲੈਂਦਾ। ਗੱਡੀ BMW ਚੱਕੀ ਫਿਰਦਾ, ਅਕਲ ਘੜੂਕੇ ਜਿੰਨੀ ਵੀ ਨਹੀਂ। ਖੈਰ, ਸਾਲਾ ਸਮਝਦਾ ਕੀ ਆ?
ਕਾਰ ਤਾਂ ਲੈ ਲਈ, ਚਲਾਉਣੀ ਸਿੱਖਣੀ ਤੇਰੇ ਪਿਓ ਨੇ ਆ। ਓਏ ਪਿਓ ਤੱਕ ਨਾ ਪਹੁੰਚੀ, ਦਿਸਦਾ ਨੀ ਅੰਨਾ। ਜੇ ਅੰਨਾ ਹੁੰਦਾ ਤੇਰੇ ਵਿੱਚ ਨਾ ਵੱਜਦਾ। ਵਿੱਚ ਵੱਜ ਕੇ ਦੇਖ ਲੈ, ਜੇ ਮਾਂ ਦਾ ਦੁੱਧ ਪੀਤਾ ਹੈ। ਮੈਂ ਤਾਂ ਵੇਰਕਾ ਦਾ ਪੀਤਾ। ਉਹ ਜੇ ਤੂੰ ਵੇਰਕਾ ਦਾ ਪੀਤਾ ਹੈ ਨਾ, ਤਾਂ ਮੈਂ ਵੀ ਦੋਜੀਆਂ ਦਾ ਪੀਤਾ ਹੈ। ਹੁਣੀ ਹੋ ਜੂ ਫੈਸਲਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਇਹ ਤਾਂ ਸਾਰੀ ਦੁਨੀਆਂ ਨੂੰ ਪਤਾ ਕਿ ਵੇਰਕਾ ਦਾ ਦੁੱਧ ਤੇ ਦੋਜੀਆਂ ਦਾ ਪਾਣੀ। ਆ ਜਾ ਫਿਰ ਆ ਜਾ। ਹਲੇ ਵੀ ਪਛਾਣਨ ਚ ਕੋਈ ਢਿੱਲ? ਜੇ ਇਹ ਗੱਲ ਆ ਫਿਰ ਵੇਖਦਾ ਕੀ ਆ ਪਾ ਜੱਫੀ ਸਰਜੀਤ ਗਿੱਲ। ਉਹ ਸੰਧੂ ਕਿੱਥੇ ਚਲਾ ਗਿਆ ਸੀ ਤੂੰ? ਉਹ ਯਾਰ ਸੰਧੂ ਨੇ ਕਿਹੜੇ ਢੱਠੇ ਖੂਹ ਚ ਜਾਣਾ ਸੀ, ਸੰਧੂ ਤਾਂ ਇੱਥੇ ਹੀ ਆ। ਤੂੰ ਦੱਸ, ਜਿਵੇਂ ਕਹਿੰਦੇ ਹੁੰਦੇ ਆ ਕੀ ਨਾ, ਲਿਪਤੀ ਭੜੋਲੇ ਵਿੱਚ ਪਾ ਕੇ ਨੀ ਮਿਲਣੋ ਵੀ ਰਹਿ ਗਈ ਜੱਟੀਏ। ਪਰ ਯਾਰ ਤੂੰ ਮੈਨੂੰ ਪਛਾਣਨ ਚ ਇੰਨੀ ਦੇਰ ਕਿਉਂ ਲਾਤੀ? ਉਹ ਯਾਰ ਦੇਰ ਤਾਂ ਹੋ ਗਈ, ਤੇਰੀਆਂ ਅੱਖਾਂ ਪਹਿਲਾਂ ਬਿੱਲੀਆਂ ਨੀ ਸੀਗੀਆਂ? ਸੀਗੀਆਂ ਯਾਰ, ਪਰ ਹੁਣ ਮੈਂ ਲੈਂਸ ਪਵਾ ਲਏ। ਉਹ ਕਿਉਂ? ਐਵੇਂ ਲੋਕੀ ਰਿਮਾਰਕਸ ਦੇਣੋਂ ਨੀ ਹਟਦੇ ਸੀ, ਕਹਿੰਦੇ ਬਿੱਲਾ ਬੰਦਾ ਥੋੜਾ ਖਚਰਾ ਹੁੰਦਾ। ਸੰਧੂ ਤੇਰੀਆਂ ਉਹੀ ਗੱਲਾਂ। ਉਹ ਲੋਕੀ ਮੇਰੀਆਂ ਗੱਲਾਂ ਤੇ ਹੀ ਤਾਂ ਮਰਦੇ ਆ, ਸਰਾਖੇ ਤਾਂ ਹੋਰ ਵੀ ਬਥੇਰੇ ਤੁਰੇ ਫਿਰਦੇ ਆ ਚੰਡੀਗੜ੍ਹ ਚ। ਯਾਰ ਏਦਾਂ ਨੀ ਸਵਾਦ ਆਉਣਾ, ਤੇਰੇ ਨਾਲ ਖੁੱਲ ਕੇ ਗੱਲਾਂ ਕਰਨੀਆਂ। ਨਾ ਹੁਣ ਸੜਕ ਤੇ ਹੀ ਕਰਨੀਆਂ, ਗੱਲਾਂ ਉੱਥੇ ਹੀ ਕਰੀਦੀਆਂ ਜਿਹੜੀ ਜਗ੍ਹਾ ਗੱਲਾਂ ਕਰਨ ਲਈ ਬਣੀ ਹੁੰਦੀ ਆ। ਚੱਲ ਫਿਰ ਚੱਲੀਏ। ਚਲੋ, ਪਰ ਐਂ ਦੱਸ ਕਿ ਤੇਰੇ ਵਾਲੀ BMW ਚ ਚੱਲਣਾ ਕਿ ਮੇਰੇ ਵਾਲੀ? ਯਾਰ ਮੈਂ ਕਹਿੰਦਾ ਆਪਾਂ ਰਿਕਸ਼ੇ ਤੇ ਨਾ ਚੱਲੀਏ। ਵਟ ਆਈਡੀਆ, ਨਾ ਚਿੱਟੀ ਨਾ ਕਾਲੀ, ਯਾਰਾਂ ਦੀ ਉਹੀ ਸ਼ਾਹੀ ਸਵਾਰੀ। ਚੀਅਰਸ। ਹਾਂ ਵੇ ਸ਼ਮਸ਼ੇਰ, ਅੱਜ ਕੱਲ ਕਿਹੜਾ ਬਿਜ਼ਨਸ ਰਨ ਕਰਦਾ? ਨਿਰਵਾਣਾ ਗ੍ਰੀਨਜ਼ ਰੀਅਲ ਐਸਟੇਟ ਦਾ ਨਾਂ ਸੁਣਿਆ? ਹਾਂ ਬਹੁਤ ਸੁਣਿਆ। ਬਸ ਦੱਸਦੀ ਆ। ਵਾਹ ਵੇ ਵਾਹ, ਫਿਰ ਕਿਹੋ ਜਿਹਾ ਕੰਮ ਚੱਲ ਰਿਹਾ ਪ੍ਰਾਪਰਟੀ ਦਾ? ਕਾਹਦੀ ਪ੍ਰਾਪਰਟੀ, ਅੱਜ ਕੱਲ ਜਿੱਦਾਂ ਦਾ ਕੰਮ ਕਰਦੇ ਆ ਸਾਰੀ ਸੋਚ ਵੀ ਉਦਾਂ ਦੀ ਹੋਈ ਹੋਈ ਆ। ਕਿਉਂ, ਕੀ ਹੋ ਗਿਆ? ਪਿਛਲੇ ਹਫ਼ਤੇ ਮੈਂ ਭੁੱਲਰ ਨਾਲ ਹੀਰ ਰਾਂਝਾ ਫਿਲਮ ਦੇਖਣ ਚਲਿਆ ਗਿਆ। ਹਾਂ, ਫਿਲਮ ਦੇ ਵਿੱਚ ਹੀਰ ਜਦੋਂ ਸੈਦੇ ਦੀ ਡੋਲੀ ਚੜ੍ਹਨ ਲੱਗੀ, ਮੈਂ ਭੁੱਲਰ ਨੂੰ ਕਿਹਾ, ਮੈਂ ਕਿਹਾ ਭੁੱਲਰਾ ਸਾਲਾ ਸੈਦਾ ਬੜਾ ਬੇਵਕੂਫ ਆ। ਕਹਿੰਦਾ ਕਿਉਂ? ਮੈਂ ਕਿਹਾ ਜਦ ਇਹਨੂੰ ਪਤਾ ਵੀ ਡਿਸਪਿਊਟਡ ਪ੍ਰਾਪਰਟੀ ਆ, ਤੂੰ ਸਾਲਾ ਜ਼ਰੂਰ ਵਿੱਚ ਪੰਗਾ ਲੈਣਾ। ਸੰਧੂ ਤੇਰੀਆਂ ਗੱਲਾਂ ਉਹੀ ਜਿਹੀਆਂ ਹੀ ਰਹੀਆਂ। ਯਾਦ ਹੈ ਤੈਨੂੰ ਕਿੰਨੇ ਵਧੀਆ ਸੀਗੇ ਸਾਡੇ ਕਾਲਜ ਦੇ ਦਿਨ? ਕੋਈ ਸ਼ੱਕ ਨਹੀਂ, ਨਾ ਕੋਈ ਫਿਕਰ ਨਾ ਕੋਈ ਫਾਕਾ, ਕਿੰਨਾ ਇੰਜੋਏ ਕਰਦੇ ਸੀਗੇ, ਪ੍ਰਿੰਸੀਪਲ ਦੀਆਂ ਝਿੜਕਾਂ, ਕੁੜੀਆਂ ਦਾ ਚਾਕਾ। ਤੂੰ ਹੁਕਮ ਕਰ ਗਿੱਲਾ, ਤੈਨੂੰ ਦੁਬਾਰਾ ਕਾਲਜ ਐਡਮਿਸ਼ਨ ਦਵਾ ਦਈਏ, ਪਿਛਲੇ ਬੈਂਚ ਤੇ ਬੈਠ ਕੇ ਤਾੜਿਆ ਕਰਾਂਗੇ ਦੋਵੇਂ ਵੀਰ ਕੁੜੀਆਂ। ਇੱਧਰ ਬਾਹਰ ਮੈਂ ਕੁੜੀਆਂ ਤਾੜੀ ਜਾਵਾਂ, ਘਰ ਗਏ ਨੂੰ ਮੇਰੀਆਂ ਕੁੜੀਆਂ ਮੈਨੂੰ ਤਾੜੀ ਜਾਣ। ਹੈ ਕਿੰਨੀਆਂ ਕੁੜੀਆਂ ਨੇ ਤੇਰੀਆਂ? ਸੁੱਖ ਨਾਲ ਦੋ ਹੈ। ਕਮਾਲ ਹੈ, ਮੇਰੇ ਵੀ ਦੋ ਕਾਕੇ ਨੇ ਦੁੱਖ ਨਾਲ। ਸੁਖੀ ਸਾਂਦੀ ਦੁੱਖ ਨਾਲ ਕਿਉਂ? ਦੁੱਖ ਜਾਂ ਦੁੱਖ, ਇਹਦੇ ਨਾਲ ਤਾਂ ਰੱਬ ਮੈਨੂੰ ਦੋ ਕੁੜੀਆਂ ਦੇ ਦਿੰਦਾ, ਮੈਂ ਉਹਨਾਂ ਦੀ ਜ਼ਿੰਮੇਵਾਰੀ ਨਿਭਾ ਕੇ ਘੱਟੋ ਘੱਟ ਫਾਰਗ ਤਾਂ ਹੋ ਜਾਂਦਾ। ਮੇਰੀਆਂ ਵਾਲੀਆਂ ਸਾਂਭ ਕੇ ਦੇਖ ਲੈ, ਜੇ ਤੈਨੂੰ ਨਾ ਫਾਰਗ ਕਰ ਦੇਣ ਤਾਂ ਮੈਨੂੰ ਗਿੱਲ ਸੁਰਜੀਤ ਨਾ ਕਹੀਂ। ਇਹੀ ਜੀ ਕਿਹੜੀ ਗੱਲ ਹੈ ਉਹਨਾਂ 'ਚ? ਯਾਰ ਕੀ ਦੱਸਾਂ, ਉਹਨਾਂ ਦੇ ਕੋਈ ਵੀ ਮੁੰਡਾ ਨੱਕ ਥੱਲੇ ਨਹੀਂ ਆਉਂਦਾ। ਕਹਿੰਦੀ ਹੈ ਵਿਆਹ ਕਰਾਵਾਂਗੀਆਂ ਤਾਂ ਦੋ ਸਕੇ ਭਰਾਵਾਂ ਨਾਲ, ਨਹੀਂ ਤਾਂ ਨਹੀਂ ਕਰਾਉਣਾ। ਲੱਗ ਲਾ ਸਮਝ ਲਾ ਫਿਰ ਤੇਰੀਆਂ ਕੁੜੀਆਂ ਨੂੰ ਰਿਸ਼ਤਾ ਮਿਲ ਗਿਆ। ਪਰ ਮੁੰਡੇ ਕਿੱਥੇ ਹੈ? ਮੇਰੀ ਜੇਬ 'ਚ। ਤੇਰੀ ਜੇਬ 'ਚ? ਆ ਨੇ ਮੁੰਡੇ। ਮੁੰਡੇ ਪੰਜਾਬੀ, ਇਹ ਤਾਂ ਸਾਲੇ ਲੋਫਰ ਜੇ ਲੱਗਦੇ ਮੈਨੂੰ। ਮੇਰੇ ਨੇ? ਕਿਹੜਾ ਸਾਲਾ ਕਹਿੰਦਾ ਇਹ ਲੋਫਰ ਹੈ? ਇਹ ਤਾਂ ਮੈਨੂੰ ਸ਼ਕਲੋ ਹੀ ਖਾਨਦਾਨੀ ਲੱਗਦੇ। ਉਹ ਕਿਸੇ ਨੇ ਕਿਹਾ ਨਹੀਂ ਹੈ ਬਈ ਮਾਂ ਪਤੀ ਪਿਤਾ ਪਰ ਕੋੜਾ, ਬਹੁਤ ਨਹੀਂ ਤਾਂ ਥੋੜਾ ਥੋੜਾ। ਬਸ ਇਹਨਾਂ ਦੀ ਵੀ ਇਹੀ ਜ਼ਿੱਦ ਆ ਕਿ ਅਸੀਂ ਵਿਆਹ ਕਰਾਉਣਾ ਤਾਂ ਦੋ ਸਕੀਆਂ ਭੈਣਾਂ ਨਾਲ ਹੀ ਕਰਾਉਣਾ, ਨਹੀਂ ਕਰਾਉਣਾ ਹੀ ਨਹੀਂ। ਅੱਛਾ, ਦੋ ਸਕੀਆਂ ਭੈਣਾਂ ਨਾਲ? ਦੋ ਸਕੀਆਂ ਭੈਣਾਂ ਤਾਂ ਮੇਰੀ ਜੇਬ 'ਚ ਹੈ। ਆ ਦੇਖ ਦੋ ਸਕੀਆਂ ਭੈਣਾਂ। ਇਹ ਤਾਂ ਮੈਨੂੰ ਸ਼ਕਲੋ ਹੀ ਪਰਚੀਟੀਆਂ ਜਿਹੀਆਂ ਲੱਗਦੀਆਂ। ਦਾਸ ਦੀਆਂ ਧੀਆਂ ਹੈ? ਕਿਹੜਾ ਸਾਲਾ ਕਹਿੰਦਾ ਪਰਚੀਟੀਆਂ ਨੇ? ਆ ਮੈਂ ਤਾਂ ਦੂਰੋਂ ਹੀ ਸ਼ਕਲ ਪਛਾਣ ਕੇ ਦੱਸਦਾ ਸੀਗਾ, ਕਿਸੇ ਹੋਰ ਦੀਆਂ ਧੀਆਂ ਹੋ ਹੀ ਨਹੀਂ ਸਕਦੀਆਂ। ਉਹ ਕਹਿੰਦੇ ਨਹੀਂ ਹੁੰਦੇ ਵੀ ਸੂਲਾਂ ਜੰਮਦੀਆਂ ਦੇ ਤਿੱਖੇ ਮੂੰਹ ਹੁੰਦੇ। ਫਿਰ ਤਾਂ ਸੰਧੂ ਆਪਣੀ ਦੋਸਤੀ ਰਿਸ਼ਤੇਦਾਰੀ 'ਚ ਬਦਲ ਗਈ। ਇਸੇ ਖੁਸ਼ੀ 'ਚ ਮੇਰੇ ਵੱਲੋਂ ਚੀਅਰਸ। ਸੰਧੂ ਵਿਆਹ 'ਚ ਦਾਰੂ ਵੀ ਤੇਰੀ ਹੀ ਹੋਏਗੀ। ਮੁੰਡੇ ਮੇਰੇ ਨੇ, ਪੌਂਟੀ ਚੱਡਾ ਦੇ ਨੀ। ਨਹੀਂ ਪਰ ਦਾਰੂ ਤਾਂ ਮੁੰਡੇ ਵਾਲਿਆਂ ਦੀ ਹੁੰਦੀ ਹੈ ਵਿਆਹ 'ਚ। ਜੇ ਇਹ ਗੱਲ ਹੈ ਫਿਰ ਗਾਉਣ ਵਾਲੀ ਕੁੜੀ ਵਾਲਿਆਂ ਦੀ ਹੁੰਦੀ ਹੈ। ਕਿਵੇਂ ਆ ਕੇ ਲੱਗੀ ਵਾਂਗੂ ਚਲਾਉਂਦੇ ਆ, ਜਿਵੇਂ ਸਾਲਿਆਂ ਦੀ ਔਲਾਦ ਘਰੋਂ ਭੱਜ ਗਈ ਹੋਵੇ। ਕੁੜੀਆਂ ਮੇਰੀਆਂ ਘਰੋਂ ਭੱਜੀਆਂ, ਦਿਮਾਗ ਇਹਦਾ ਖਰਾਬ ਹੋਈ ਫਿਰਦਾ। ਇਹਨੂੰ ਸਾਲਿਆਂ ਨੇ ਧੱਫੇ ਖਾਣੇ ਅੱਜ ਮੇਰੇ ਕੋਲੋਂ, ਹੁਣ ਨੀ ਬਚਦਾ ਮੇਰੇ ਕੋਲੋਂ।
तू तो इंज मूह लकोरिया गिला जिवें तेरे गीता दी पलेठी कैसेट फ्लॉप हो गई होवे। उल्टा मूह तो मैनू लकोना चाहिए। ए तो तेरी फिराक दली है संधुआ, जड़ा तू हले भी मैनू प्यार करदा, वरना लंगड़ी घोड़ी नू कौन छोले चारदा। हुण की फायदा हिणकण दा, मैं तो ते तों माफ़ी मंगण आ रहा सीगा। क्यों शर्मिंदा कर रहा यार माफ़ी मंग के? माफ़ी तो मैनू मंगनी चाहिए आ। साली जमीन बंजर ते औलाद कंजर, रब किसे नू ना दे। हुण माफ़ी मंग तो लई है, ताने मारन दा की मतलब? यार मैं तैनू थोड़ा ताने मार रहा, मैं तो अपनी कंधी औलाद नू कोस रहा। मेरे सर दे रात घरों भज गए। की कहे? राती घरों भज गए? हाय ओए हाय ओए हाय ओए। बस कर यार बस कर प्लीज। जिदे होण वाले जवाई ब्याह तो पहले ही घरों भजन, उसकी की हालत होंगी है मैं चंगी तरह समझ सकता। गिला समझ सकता। ओए मैं तेरे मुंडिया नू नी अपनी गंदी औलाद नू रो रहा है। ओ कलैणिया भी राती घरों भज गया। ओ भी घरों भज गया? साला आवे उत्ते आ पिया, घर कर रहे हो अग? किसे नू मूंह दिखाण जोगा नहीं छड्डिया, शगना दी मेहंदी घरे सुट के सिरखे पाके उड़ गई। चलो कोई गल नी, मेहंदी तो नहीं वेस्ट होंगी, वह तो तेरे फिर भी घरे काम आजू दाड़ी नू लाउण दे। संधुआ सौरी गल्ला, की हुक्म है? हुण हुक्म अहे जे टाइम तो फिर थानेदार हुक्म सिंह ही काम आउंदा हुंदा। चलो।